ਕੇਸਰੀ ਨੀਲੀਆਂ ਦਸਤਾਰਾਂ 'ਚ ਰੰਗਿਆ ਸਿਆਟਲ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਿਆਟਲ ਦੇ ਮੁੱਖ ਗੁਰੂ ਘਰ ਗੁਰਦੁਆਰਾ ਸਿੰਘ ਸਭਾ ਰੈਂਟਨ ਵੱਲੋਂ ਸਿਆਟਲ ਦੇ ਨਾਲ ਲੱਗਦੇ ਸਾਰੇ ਗੁਰੂ ਘਰਾਂ ਦੇ ਸਹਿਯੋਗ ਨਾਲ ਖਾਲਸੇ ਦਾ ਸਿਰਜਣਾ ਦਿਵਸ ਸਿੱਖ ਡੇ ਪਰੇਡ ਇੱਥੇ ਕੈਂਟ ਸਿਟੀ ਦੇ ਸ਼ੋਵੇਅਰ ਸੈਂਟਰ ਵਿਖੇ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਕਮੇਟੀ ਦੀਆਂ ਆਸਾਂ ਤੋਂ ਕਈ ਗੁਣਾ ਵੱਧ ਸੰਗਤਾਂ ਦਾ ਇਕੱਠ ਸੀ, ਜੋ ਕੇਸਰੀ ਅਤੇ ਨੀਲੀਆਂ ਦਸਤਾਰਾਂ ਦੇ ਦੁਪੱਟਿਆਂ ਨਾਲ ਰੰਗਿਆ ਹੋਇਆ ਸੀ। ਸਵੇਰ ਵੇਲੇ ਤੋਂ ਦੀਵਾਨ ਸਜਾਏ ਗਏ, ਜਿਸ ਵਿੱਚ ਸਭ ਤੋਂ ਪਹਿਲਾਂ ਖਾਲਸਾ ਗੁਰਮਤਿ ਸਕੂਲ ਰੈਂਟਨ ਦੇ ਬੱਚਿਆਂ ਨੇ ਗੁਰਬਾਣੀ ਦਾ ਕੀਰਤਨ ਕੀਤਾ। ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹਜ਼ੂਰੀ ਰਾਗੀ ਭਾਈ ਇੰਦਰਜੀਤ ਸਿੰਘ ਦੇ ਜਥੇ ਨੇ ਗੁਰਬਾਣੀ ਦਾ ਰਸ ਪਿੰਨਾ ਕੀਰਤਨ ਕੀਤਾ ਅਤੇ ਪੰਥ ਦੇ ਪ੍ਰਸਿੱਧ ਢਾਡੀ ਭਾਈ ਮੇਜਰ ਸਿੰਘ ਲੋਹੀਆਂ ਵਾਲਿਆਂ ਦੇ ਜਥੇ ਨੇ ਜੋਸ਼ੀਲੀਆਂ ਵਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰਦੁਆਰਾ ਸਿੰਘ ਸਭਾ ਰੈਂਟਨ ਦੇ ਹੈੱਡ ਗ੍ਰੰਥੀ ਅਤੇ ਕਥਾਵਾਚਕ ਗਿਆਨੀ ਸ਼ੇਰ ਸਿੰਘ ਅਤੇ ਪ੍ਰਸਿੱਧ ਰਾਗੀ ਭਾਈ ਜਰਨੈਲ ਸਿੰਘ ਦਾ ਸੋਨ ਤਗਮੇ ਨਾਲ ਸਨਮਾਨ ਵੀ ਕੀਤਾ ਗਿਆ। ਅਜੀਤ ਵੈੱਬ ਟੀ ਵੀ ਦੇਖ ਰਹੇ ਸਾਰੇ ਖਾਲਸਾ ਪੰਥ ਨੂੰ ਖਾਲਸਾ ਸਾਜਣ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਵਧੀਆ ਪ੍ਰੋਗਰਾਮ ਸੀ ਸਿਆਟਲ ਦਾ। ਆਪ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਹੋਵਣ ਜਿੰਨੀਆਂ ਵੀ ਸੰਗਤਾਂ ਨੇ ਵਿੱਚ ਹਿੱਸਾ ਲਿਆ, ਦੂਰੋਂ ਨੇੜੋਂ ਆਏ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਗੁਰਵਿੰਦਰ ਸਿੰਘ ਮੁੱਲਾਪੁਰ, ਪ੍ਰਧਾਨ ਯੂਥ ਅਕਾਲੀ ਦਲ ਵਾਸ਼ਿੰਗਟਨ ਸਟੇਟ। ਮੇਰੇ ਵੱਲੋਂ ਅਜੀਤ ਵੈੱਬ ਟੀ ਵੀ ਦੇਖ ਰਹੇ ਸਮੂਹ ਸਿੱਖ ਸੰਗਤ ਅਤੇ ਹੋਰ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਸਮੂਹ ਸੰਗਤਾਂ ਨੇ ਬੜੀ ਉਤਸ਼ਾਹ ਪੂਰਵਕ ਹਿੱਸਾ ਲਿਆ। ਜਿਵੇਂ ਗੁਰੂ ਨਾਨਕ ਸਾਹਿਬ ਦੇ ਸੰਦੇਸ਼ ਵਿੱਚ ਨਾਮ ਜਪੋ, ਕਿਰਤ ਕਰੋ, ਨਾਮ ਜਪੋ ਦੇ ਵੰਡ ਛਕੋ ਅਨੁਸਾਰ ਅਤੇ ਲੰਗਰਾਂ ਦੀ ਸੇਵਾ ਵੀ ਅਟੁੱਟ ਲੰਗਰਾਂ ਦੀ ਸੇਵਾ ਲਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੂਹ ਸਿੱਖ ਜਗਤ ਨੂੰ ਗੁਰਦੁਆਰਾ ਸੱਚਾ ਮਾਰਗ ਸਾਹਿਬ ਵੱਲੋਂ ਆਬਨ ਵਾਸ਼ਿੰਗਟਨ ਤੋਂ ਲੱਖ ਲੱਖ ਮੁਬਾਰਕਾਂ ਵਿਸਾਖੀ ਦੇ ਇਸ ਦਿਹਾੜੇ 'ਤੇ, ਜੋ ਕਿ ਗੁਰੂ ਸਾਹਿਬਾਂ ਨੇ 1699 ਦੇ ਵਿੱਚ ਸਾਨੂੰ ਸ਼ੇਰ ਬਣਾਇਆ ਸੀਗਾ, ਜਿੱਥੇ ਕਿ ਖਾਲਸਾ ਪੰਥ ਸਾਜਿਆ। ਪਹਿਲਾਂ ਉਹਨਾਂ ਨੇ ਸਿੱਖਾਂ ਨੂੰ ਸਿੰਘ ਬਣਾਇਆ ਅਤੇ ਫਿਰ ਉਹਨਾਂ ਹੀ ਸਿੰਘਾਂ ਤੋਂ ਆਪ ਸਿੰਘ ਬਣੇ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਸੋ ਮੈਂ ਆਪ ਜੀ ਸਾਰਿਆਂ ਦਾ, ਜੋ ਇਤਨੀ ਸੰਗਤਾਂ ਆਈਆਂ, ਉਹਨਾਂ ਦਾ ਧੰਨਵਾਦ ਕਰਦਾ ਹੋਇਆ ਕਿ ਮੈਂ ਦਾ ਜਾ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਵਿਸਾਖੀ ਦੇ ਦਿਹਾੜੇ 'ਤੇ ਸਿੱਖ ਸੰਗਤਾਂ ਨੇ ਇਕੱਠੇ ਹੋ ਕੇ ਬਹੁਤ ਵਧੀਆ ਇੱਕ ਵਿਸਾਖੀ ਦਿਹਾੜਾ ਹੈ ਮਨਾਇਆ। ਗੁਰੂ ਘਰ ਵਾਪਰੇ ਅਤੇ ਇਹਨਾਂ ਨੇ ਮਤਾ ਪਾਸ ਕੀਤਾ ਕਿ ਇਹ ਤੋਂ 6 ਮਹੀਨੇ ਪਹਿਲੇ ਹੋਣਾ ਚਾਹੀਏ ਸਰ। ਇਹ ਉਹੀ ਆਰ ਐਸ ਐਸ ਹੈ ਜਿਹਨਾਂ ਦਾ ਨਾਗਪੁਰ ਲਗਾਤਾਰਤਾ ਨਾਲ ਸਿੱਖ ਇਤਿਹਾਸ ਵਿਰੋਧੀ ਜਿਹੜਾ ਕਿਤਾਬਾਂ ਛਾਪ ਰਿਹਾ। Why? We need police officers to support our community, and we know that the Sikh community has always worked with us to help everyone in the community, so that's exactly what we're looking for. I don't know, Pumik, did you want to say anything? Okay, thank you so much, and it's an honor. We have a booth right out over to the side here, and I'm going to be there right after this and answer any questions you may have, whether it's you that are interested or a family member. ਅੱਜ ਸਵੇਰ ਤੋਂ ਹੀ ਸਿਰਫ ਸਿਆਟਲ ਹੀ ਨਹੀਂ, ਚਾਰ ਚੁਫੇਰਿਓਂ ਜੁੜ ਰਿਹਾ ਸਿੱਖ ਸੰਗਤਾਂ ਦਾ ਇਕੱਠ, ਇਸ ਗੱਲ ਦੀ ਯਾਦ ਦਹਾਨੀ ਕਰਵਾਉਂਦੇ ਕਿ ਕਦੇ ਇਹੀ ਵਾਸ਼ਿੰਗਟਨ ਸਟੇਟ ਸੀ ਜਿੱਥੋਂ ਦੇ ਸ਼ਹਿਰ ਵਾਲਿਆਂ ਨੇ ਸਿੱਖਾਂ ਨੂੰ ਜ਼ਬਰਦਸਤੀ ਕੱਢ ਦਿੱਤਾ ਸੀ। As I understand it, the Khalsa Order was founded to ensure religious tolerance and freedom of conscience. And I think we join together in those values, and we will continue. I'm sure they've seen the Star Wars movie, and there's a great line there that's spoken by Rose. She's a mechanic who's played by Asian American actress Kelly Tran. And Rose puts her life in danger to save the life of another character, Finn. And Finn yells at her, "Why did you do that?" And Rose says, "That's how we live."